आईपीएल देखो ही नहीं बल्कि अपने ओपिनियंस देख के लाखों प्राइजेस भी जीतो, वो भी lotus365.in पे। यहाँ बहुत सारे क्वेश्चन रहेंगे जैसे कि हु विल विन दी मैच और हु विल विन दी टॉस जैसे 50 प्लस क्वेश्चन का जवाब दे के आप यहाँ पर लाखों प्राइजेस जीत सकते हैं। lotus365 पर जाके रजिस्टर कीजिए और पाइए ₹365 का बोनस। यहाँ आपको मिलता है 1-to-1 24-hour कस्टमर सपोर्ट। यहाँ खेलते हैं 10 मिलियन से भी ज्यादा यूजर्स। यहाँ है क्रिकेट से अलावा 200+ क्वेश्चंस जहाँ पर आप अपना ओपिनियन देकर लाखों प्राइजेस जीत सकते हैं। नवाबुद्दीन सिद्दीकी, उर्वशी रोटेला, काजल अग्रवाल, नेहा शर्मा एंड सुनील शेट्टी ऐसे बड़े बड़े सेलिब्रिटी इनके ब्रांड एम्बेसडर हैं। तो देर किस बात की, अभी जाइए और रजिस्टर कीजिए lotus365.in पे। लिंक नीचे कमेंट पिन में है। असट कितों खाली नहीं तेरे कारे या चौरे या जदन टंगली मारी मेरे तूड़ी वाले च ना लेंदी पंगे हैं। अब बड़ी लदेन दी भैन बन के खड़ जानी है ना, मेरी गल सुन ला, बहुत ना भौंक मेरे नाल। भौंक नाले होर, मेरे सारे 2 मिनट मंजे ते आके बैठा नहीं कुड़ी जी, तहां नु मेरे सारे बैठ ला क्यों आ तू ना बैठ मेरे सराने। मैं तेरी बूथी देखनी पसंद नहीं करता। आ मम्मी जी चाह पी लो, नाले पानी तत्ता कितना पिया। बड़ी साली गहा हे मां मालणी बनदी है। पापा जी चाह लेना। क्या आखदी की है बूथर दे मरू। भौंकदा कुत्ते वांगू, भौंकदा कुत्ते वांगू नाले होर। जे पानी तत्ता कीता जा तां चाह ना दिंदी, नाले हाथ च चाह फड़ा गए नाले पानी तत्ता कीता, हुण चाह पी के बाद च नहाउंदियां। पता नहीं मेरे साल जे तेरी मां ने की खा के जम्मिया तेनू, किहड़ियां भरिंडा खादियां ने। भौंकी जा तेरा की है, चाह डफला। तड़के उठ के भैं जनानियां रब दा लाउ लैणगियां, इह मेरे सालक दी भैड़े मूँह च बोल बोलूगी। जिद्दे दी घरे ब्याह के आईआ बेड़ा मुद्दा मारता मेरे साल जी ने, अगे कुड़ी दी खुरली भरी रहिंदी मेरी मैसां नाल, चार चार बल्द रखे थी मेरे को, जिदे नहीं सारी खुरली वेली करती बेवा ने। हम चाह पीन देनी है कि नहीं मैनू देनी है न। मैं तेन कहना मेरे सड़िए मोह प्रेम ना रहा कर, मुंडा अफसर लग गया अपना है। अच्छा, छड़ दे हैंकड़ा मेरे सड़िए, छड़ दे लड़ाई। मेरी गल सुन, क्यों फौड़े खाण की आदत सौ खाधी कानू भौंकी जाना, मेरी गल तो सुन ला। हम पैसे आ गए और पहला नूर की मम्मी का 10,000 मत्थे मार, ਜਦੋਂ ਸਤਸੰਗ ਵਿੱਚ ਜਾਂਦੀ ਉਸੇ ਵੇਲੇ ਕੁੱਤੇ ਵਾਂਗੂ ਭੌਂਕਦੀ ਆ, ਝੂਠੀ ਪਾਉਂਦੀ ਮੈਨੂੰ ਸਤਸੰਗ ਵਾਲੇ ਦੀ। ਨਾਲੇ ਮੇਰੇ ਸਲਵੇ ਪੈਸੇ ਦੇਖੇ ਨਹੀਂ, ਮੇਰੇ ਹਲੇ ਇਲਮ ਵਾਂਗੂ ਖੰਭ ਖਲਾਰ ਲੈ ਨਾਲ ਦੀ ਨਾਲ ਵੀ ਕਰ ਲਾ ਇਕੱਠੇ ਮੈਂ। ਉਹ ਮਾਰ ਉਹਦੇ ਮੱਥੇ, 50 ਬੰਦਿਆਂ ਨੂੰ ਉਹਨੇ ਦੱਸਿਆ ਵੀ ਅਸੀਂ ਲੋਕਾਂ ਦੇ ਪੈਸੇ ਖਾਧੇ ਹੋ, ਕੀ ਦੱਸਾਂ ਤੈਨੂੰ। 34 ਲੱਖ ਰੁਪਇਆ ਦੇਣਾ ਮੈਂ ਇਕੱਲੇ ਇਕੱਲੇ ਬੰਦੇ ਨੂੰ, ਵੰਡੂ ਥੋੜੇ ਥੋੜੇ ਕਰਕੇ ਬਣੀ ਹੈ ਨੂਰ ਦੀ ਮੰਮੀ ਦੀ। ਨਾਲੇ ਹੋਰ ਦੀ ਨੂਰ ਦੀ ਮੰਮੀ ਦਾ 10,000 ਦੇ ਦੇ, ਮੈਂ ਤਾਂ ਕਾਂਟੇ ਵੀ ਗਵਾ ਬੈਠੀ ਤੇਰੇ ਸਾਹਮਣੇ ਤੋਂ ਪੰਮੀ ਨੂੰ ਦਿੱਤੇ ਸੀ, ਉਹ ਕਾਂਟੇ ਬਣਾ ਦੇ ਮੈਨੂੰ ਇੱਕ। ਹੁਣ ਨਾ ਤੈਨੂੰ ਕਿਤੇ ਮੈਂ ਭੈਣ ਦੇ ਝੁੱਲੀ ਵਾਲੇ ਲੈਣਾ ਰਾਣੀ ਹਾਰ। ਉਦੋਂ ਤਾਂ ਲੈਣ ਲੱਗਾ ਕਹਿੰਦਾ ਸੀ ਕੋਈ ਨਹੀਂ ਹੋਰ ਬਣ ਜਾਣਗੇ। ਬਣ ਜਾਣਗੇ ਨਾ ਹੋਰ ਜਾਂਦੇ ਆਂ। ਓ ਭਾਈ ਪ੍ਰੀਤ, ਹਾਂਜੀ ਅਸਾ ਕਿਤਾਬ ਵਾਲੀ ਕਾਪੀ ਫੜਾ ਕੇ ਜਾ ਭਾਈ। ਗੱਲ ਸੁਣ ਲੈ, ਕਿਸੇ ਨੂੰ ਗਾਹਾਂ ਟੈਲੀ ਟੂਲੀ ਫੋਨ ਨਾ ਕਰਦੀ, ਸਾਨੂੰ ਪੈਸੇ ਦੇ ਕੇ ਗਿਆ। ਆ ਮੂੰਹ ਨੂੰ ਚਾਹ ਤਾਂ ਚੱਜ ਨਾ ਪੀ ਲਾ, ਗੋਲੀ ਲੱਗਣਾ। ਮਸਕ ਵਾਲੀ ਤਾਂ ਚੁੰਨੀ ਮਾਰੀ ਮੇਰੇ ਸਲੀ ਦੀ ਨੇ, ਨੱਕ ਤਾਂ ਹੀ ਚਾੜਤੀ। ਆ ਲਓ ਪਾਪਾ ਜੀ, ਆ ਭਾਈ ਲਿਆ, ਮੈਂ ਵੀ ਦੇਖਾਂ ਆ ਮੇਰੀ ਬਾਹ ਦੁਖਦੀ ਐ ਦਿਨ ਹੋ। ₹34-35 ਲੱਖ ਰੁਪਏ ਦੇਣਾ, ਥੋੜੇ ਥੋੜੇ ਕਰਕੇ ਸਾਰ ਦਾਂਗੇ ਜੀ। ਮੈਂ ਲਿਖਾਏ ਸੀ ਪ੍ਰੀਤ ਤੋਂ, ਬੱਬੂ ਤੋਂ ਲਿਖਾਏ ਸੀ। ਕੱਢ ਕਿਤੇ ਆ ਭੈਣ ਦੇ ਖਸਮਾਂ ਨੇ ਫੁੱਲ ਜੇ ਛਾਪੜ ਕੇ ਨੇ ਕਾਪੀਆਂ 'ਤੇ, ਕੁੜੀ ਚੋ ਦੇ ਬਰਕਣੇ ਸਾਰੇ ਖਰਾਬ ਕਰ ਦਿੰਦੇ ਨੇ, ਫਿਰ ਕਹਿੰਦੇ ਨੇ ਪਾਪੇ ਕਾਪੀ ਲਿਆ ਦੇ ਨਵੀਂ। ਆ ਦੇ ਆਹ 26,000 ਵਾ ਜੱਸੀ ਦਾ। ਕਿਹੜਾ? ਆਹ ਵਾਲਾ 26,000। ਆਹਾ ਆਹੋ 2-6 ਆਹ 4 ਜ਼ੀਰੋਆਂ, 4 ਵਾਰੀ 0 2-6 ਆਹੋ ਆਹ ਦੇ ਤਾ 2-6 4 ਵਾਰੀ 0 ਆ ਦੁੱਕ ਹੈ। ਹਾਂ ਆਹ ਠੀਕ ਆ, ਆਹ 4 ਵਾਰੀ 0 ਇਹ 26,000 ਜੱਸੀ ਦਾ ਆ, ਇਹ ਵੀ ਮਾਰੀ ਇੱਕ ਵਾਰੀ ਉਹਦੇ ਵੀ ਮੱਥੇ। ਇਹਨੂੰ 10,000 ਰੁਪਏ ਦੇ ਦਾਂਗੇ ਜੱਸੀ ਨੂੰ ਹਲੇ। ਉਹਨੇ ਨਹੀਂ 10 ਨਾ ਮੰਨਣਾ, ਤੈਨੂੰ ਮੈਂ ਦੱਸ ਦਿੱਤਾ ਇੱਕ ਵਾਰੀ, ਨੂਰ ਦੀ ਮੰਮੀ ਨੂੰ ਦੱਸ ਦੇ ਉਹਨੂੰ 5 ਨਹੀਂ ਦੇਣਾ, ਆਹ 26,000 ਜਿਹੜਾ ਉਹਦਾ ਆ ਉਹ ਦੇ ਕੇ ਆ ਜੱਸੀ ਨੂੰ। ਭੈਣ ਦੇਖਾ ਮੈਂ ਆਪੀ ਹਿਸਾਬ ਨਾਲ ਵੰਡ ਦੂੰ ਮੇਰੇ ਸਾਲ ਦੇ, ਕਿਉਂ ਉਹ ਕਰਦੀ ਹੁੰਦੀ ਹੈ ਤੂੰ। ਓਏ ਇੱਕ ਅੱਧਾ ਗੇੜਾ ਮਾਰਨੋਂ ਤਾਂ ਹਟੂਗਾ ਬੰਦਾ।
ਭੈਣ ਮਰਾਵੇ ਤੇਰੀ ਚਾਹ ਖੜਕੇ ਮੇਰੇ ਸਾਲ ਦੀ ਤੜਕੀ ਲੱਗ ਗਈ ਆ ਬੋਲਣ ਕੀ ਹੋ ਗਿਆ ਛੱਡਿਆ ਮਾਸੀ ਆਪਣੀ ਉਹ ਵੱਡਾ ਆ ਬਾਹ ਚੱਲ ਵਧੀਆ ਹੋਇਆ ਆ ਮੈਂ ਤਾਂ ਤਿੰਨ ਰਾਤਾਂ ਹੋ ਗਈ ਸੌਂ ਕੇ ਨਹੀਂ ਸੀ ਦੇਖਿਆ ਬਸ ਚਪਟਾ ਕਹਿ ਓਏ ਬੱਸਾਂ ਦਾ ਅੱਜ ਬੰਦ ਹੋ ਰਿਹਾ ਨੇ ਇੱਕ ਪ੍ਰਾਈਵੇਟ ਜਾਈ ਦੀ ਮਤਾ ਚਾੜਤੀ ਬਹਿ ਗਈ ਦੀ ਬੱਸ ਚ ਵਧੀਆ ਹੋਇਆ ਪ੍ਰਾਈਵੇਟ ਚ ਚਾੜਤੀ ਓਏ ਹਾਂ ਬਹਿ ਗਈ ਦੀ ਬਹਿ ਗਈ ਦੀ ਕੇਲੇ ਕੁੱਲੇ ਲੈ ਕੇ ਦੇ ਤੈਨੂੰ ਬੜਾ ਫਿਕਰ ਆ ਯਾਰ ਚੋਰਾ ਉਹ ਰਿਸ਼ਤੇਦਾਰ ਨੇ ਜਵਾਕ ਨਿਆਣੇ ਖਾ ਲੈਣੇ ਕੁੜੀਆਂ ਨੇ ਖਾ ਲੈਣੇ ਕਿਧਰੇ ਨੇ ਕੁੜੀਆਂ ਉਹਦੀਆਂ ਡੇੜੀਆਂ ਨਹੀਂਆਂ ਵਿਆਹੀਆਂ ਹੋਈਆਂ ਨੇ ਉਹ ਕੁੜੀ ਡੇੜੀਆਂ ਨਹੀਂ ਹੈਗੀਆਂ ਕੁੜੀ ਦੇ ਜਾਣਾ ਉਹਨੇ ਆਪਣੀ ਦੇ ਉਹਦੀ ਜਵਾਈ ਦਾ ਫੋਨ ਆਇਆ ਸੀ ਕਹਿੰਦੀ ਮੈਂ ਆਧਾਰ ਕਾਰਡ ਵਾਲੀ ਜੀ ਉਹ ਮੈਂ ਉਹਦਾ ਬੰਦ ਨੇ ਅੱਜ ਤੂੰ ਇਹ 'ਚ ਚੜ ਜਾ ਜਿਹੜੀ ਇੱਧਰੋਂ ਆਈ ਹੈ ਸੰਗਤੀ ਵਾਲੇ ਉਹ ਨਹੀਂ ਆਉਂਦੀ ਦੂਜੀ ਜਿਹੜੀ ਠੰਡੀ ਜੀ ਬੱਸ ਹੁੰਦੀ ਹੈ ਉਹ ਨਹੀਂ ਅੱਜ ਤਾਂ ਬੰਦ ਨੇ ਬੱਸਾਂ ਚੱਲ ਵਧੀਆ ਛੱਡਿਆ ਉਹ ਤੇ ਭੱਜ ਕੇ ਵਿਚਾਰੀ ਨੂੰ ਤੇਰੀ ਮਾਸੀ ਨੂੰ ਯਾਰ ਚੱਲ ਮੈਂ ਠੇਕਾ ਲੈਤਾ ਯਾਰ ਉਹ ਕੀ ਐ ਵੀ ਪਿਆ ਹੈ ਓਏ ਰਿਸ਼ਤੇਦਾਰ ਨੇ ਪੁੰਨ ਲੱਗਦਾ ਹੈ ਜਾਂਦਾ ਉਹਨੂੰ ਛੱਡ ਉਹਨੇ ਬਰਨਾਲੇ ਆਪਣੀ ਕੁੜੀ ਦੇ ਜਾਣਾ ਸੀ ਸਨਾਮ ਤੋਂ ਸਿੱਧੀਆਂ ਬੱਸਾਂ ਜਾਣੀਆਂ ਬਰਨਾਲੇ ਨੂੰ ਤੂੰ ਛੱਡਿਆਂ ਦਾ ਜੇ ਤੈਨੂੰ ਜਿਆਦੇ ਤੇ ਹੁੰਦਾ ਉਹਦਾ ਨਾ ਚੱਲ ਕੋਈ ਨਾ ਮੇਰੀ ਗੱਲ ਸੁਣ ਓਏ 26 ਆ ਕਾਪੀ ਤੇ ਦੇਖ ਕਿਹਦੇ ਕਿਹਦੇ ਪੈਸੇ ਨੇ ਆ 26000 ਰੁਪਿਆ ਜੱਸੀ ਦਾ ਮੈਂ ਕਿਹਾ ਦੇ ਦੇ ਸਾਰਾ ਆ ਦੇ 2640 26000 ਹੈ ਹਾਂ ਇਹ 260000 ਆ 26000 ਕੋਈ ਨਹੀਂ ਹੈਗਾ ਉਹਦੇ ਇੰਨੇ ਦੇਣੇ ਆ मेरी गल सुनो आप ਜਿਹੜੇ ਲਵੇ ਲਵੇ ਜਿਹਨੇ ਆਪਣੇ ਨਾਲ ਬਾਲਾ ਵਰਤਦੇ ਜਿਹਨੇ ਉਹਨਾਂ ਨੂੰ ਟਿਕਾਓ ਥੋੜੇ ਥੋੜੇ ਦੇ ਕੇ ਪੰਮੀ ਨੂੰ ਟਿਕਾ ਲਾ ਆ ਜਿਹੜਾ ਜਲੂਸ ਕੱਢਦੇ ਆ ਕਿਉਂ ਟਿਕਾ ਲਿਆ ਪੰਮੀ ਆ ਜਾਂਦਾ ਚੁੱਪ ਕਰਕੇ ਬਹਿ ਜਾ ਪੰਮੀ ਨੂੰ ਆਪਣੇ ਕਾਂਟੇ ਵਿੱਚ ਕੇ ਪੈਸੇ ਦਿੱਤੇ ਆ ਹੈ ਲੱ ਦੇਖ ਹੱਦ ਕਰਦੀ ਆ ਉਹ ਜਮੀ ਮੇਰੀ ਭੈਣ ਨੂੰ ਕਹਾ ਕਿ ਘਰੇ ਬਾ ਮੇਰੀ ਭੈਣ ਦਾ ਘਰ ਨਹੀਂ ਬਾਹਰ ਦਿੰਦੀ ਇਹ ਲੈ ਕਿੰਨੇ ਲਿਆਂਦੇ ਸੀ ਆੜਤੀਆਂ ਤੋਂ ਲੱਖ ਕਿ ਡੇਢ ਲੱਖ ਖੜਤਾ ਜਾਓ ਯਾਰ ਤੁਸੀਂ ਟਾਈਮ ਟੇਬਲ ਨਾਲ ਚੱਲੋ ਯਾਰ 55000 ਦੇ ਮੇਰੇ ਕਾਂਟੇ ਰੱਖੇ ਤੁਸੀਂ ਪੰਜੀ ਨਹੀਂ ਦਿੰਦਾ ਮੇਰੇ ਸਾਲੋ ਕਿਸੇ ਨੂੰ ਮੈਂ ਫਰੀ ਚ ਲੱਭਦੇ ਮੋੜ ਦੇ ਭੈਣ ਘੜਾਉ ਖੜ ਕੇ ਆਪੇ ਮੇਰੀ ਗੱਲ ਸੁਣ ਭੈਣ ਦੀ ਡੰਡਾ ਮੈਂ ਤਾਂ ਹਰਦਵਾਰ ਲੰਘਦਾ ਉਹ ਮੇਰੀ ਗੱਲ ਤਾਂ ਸੁਣ ਲੈ ਆਪੇ ਬੋਲੀ ਜਾਂਦੇ ਮੂਰੇ ਹਰਦੀ ਤਾਂ ਹੈ ਨਹੀਂ ਇਹ ਬੈਠ ਤੂੰ ਵੀ ਪੇ ਚੁੱਪ ਕਰ ਜਾ ਤੂੰ ਚਾਹ ਕਰ ਇਹ ਪੰਮੀ ਨੂੰ ਨਹੀਂ ਮੈਂ ਤਾਂ ਪੈਸੇ ਦੇਣ ਦੇਣੇ ਕੋਈ ਨਾ ਤੂੰ ਅੰਦਰ ਪੰਮੀ ਨੂੰ 1.5 ਲੱਖ ਰੁਪਇਆ ਦਿੱਤਾ ਕਿਹੜਾ ਦਿੰਦਾ ਟਾਮੇ ਯਾਰ ਅਗਲਾ ਗੱਲ ਤਾਂ ਕਰ ਲੋ ਯਾਰ ਉਰੇ ਆ ਬਾਪੇ ਬੈਠ ਹੋਏ ਤੂੰ ਮੈਨੂੰ ਦੱਸ ਮੈਂ ਹੋਰ ਜਿਹਨੂੰ ਮਰਜ਼ੀ ਦੇ ਦੇ ਮੈਂ ਪੰਮੀ ਨੂੰ ਪੈਸਾ ਨਹੀਂ ਦੇਣ ਦੇਣਾ ਬਸ ਕਾਂਟੇ ਵੀ ਲੈ ਗਈ ਪੈਸੇ ਵੀ ਲੈ ਗਈ ਜਿਹੜਾ ਜੱਸੀ ਦਾ 2,60,000 ਹੈਗਾ ਆਪਣੇ ਪਿੰਡ ਵਾਲੇ ਦਾ ਇਹਨੂੰ ਬੋਲ ਕਿੰਨੇ ਦੇ ਗਟ ਕੇ ਆਉਣਾ ਤੂੰ 10,000 ਰੁਪਏ ਟਿਕਦੀ ਜੱਸੀ ਤਾਂ 2,60,000 ਆ ਬਾਪੇ ਉਹਦਾ ਹਾਏ ਹਾਏ ਰੱਬਾ ਬੇ ਅੱਧੇ ਕੁ ਤਾਂ ਦਵੋ ਨਰਾਲਾ ਬਾਬਾ ਕਹਿੰਦਾ ਪਰਾਇਆ ਧਨ ਜ਼ਹਿਰ ਬਰਾਬਰ ਹੁੰਦਾ ਤੇ ਪਰਾਈ ਇਸਤਰੀ ਭੈਣ ਬਰਾਬਰ ਤੇ ਪੈਣ ਪੀਣੇ ਦੀ ਹੋਰ ਇਹ ਗੱਲਾਂ ਕਰੀ ਭੈਣ ਦੇ ਖਸ ਹੁੰਦੀ ਦੀਆਂ ਤੂੰ ਪਾਪੇ ਦੱਸ ਉਹਦਾ ਕਿੰਨੇ ਦੇਵਾਂ 15,000 ਰੁਪਏ ਉਹਨੂੰ ਲਿਖ ਦੇ 50,000 ਤੇਰੀ ਭੂਆ ਦਾ ਲਿਖ ਦੇ ਪਹਿਲਾਂ ਦੱਸ ਜ਼ਰੂਰੀ ਆ ਬੱਚਾ ਬਾੜ 15 ਕਰ ਦੇ 50,000 ਭੂਆ ਦਾ ਹਾਂ ਅਰੇ ਸਾਹ ਬੇਟਾ ਧਿਆਨ ਨਾਲ ਲਿਖੀ ਸਾਰਿਆਂ ਦੇ ਨਾਮ ਲਿਖ ਦੇ ਮੂਰੇ ਪਾਪੇ ਲਿਖੀ ਆ ਨਾ ਦੇਖ ਆ ਨੂਰ ਦੀ ਬੀਬੀ ਦਾ ਕੀ ਕਰਨਾ ਹੈ ਉਹਦਾ ਦੱਸ ਦੇ ਪਹਿਲਾਂ ਕਿੰਨੇ ਗਏ ਹੋਏ ਨੇ ਉਹਦੇ ਉਹਦੇ 10 ਅਸੀਂ ਘਰ ਜਾ ਕੇ ਦੇ ਕੇ ਆਏ ਸੀ ਓਏ ਹੌਲੀ ਹੌਲੀ ਮੋੜ ਦਾਂਗੇ ਉਹਦੇ ਨਹੀਂ ਨਵੇੜ ਉਹਦੇ ਯਾਰ ਉਹਦਾ ਨਵੇੜ ਬਜਲੂਸ ਕੱਢਦੀ ਪਿੰਡ ਚ ਦੋ ਵਾਰੀ ਮੁੰਡੇ ਨੂੰ ਘੇਰਿਆ ਰਸ ਉਹਦਾ ਭਈ ਉਹਦਾ ਡਨ ਹੋ ਗਿਆ ਉਹਦਾ ਕੁਝ ਨਹੀਂ ਦੇਣਾ ਹੁਣ ਜਿਹੜੇ ਹਿਸਾਬ ਨਾਲ ਤੁਸੀਂ ਪੈਸਾ ਲਿਖੀ ਜਾਂਦੇ ਹੋ ਨਾ ਸਾਰਾ ਕੰਮ ਕਰ ਪੈਸਾ ਇੱਕ ਨਹੀਂ ਮੇਰੇ ਪੱਲੇ ਛੱਡ ਦੇ ਤੁਸੀਂ ਪਾਪੇ ਇਹ ਬਣ ਗਿਆ 50 60 60 ਦੇ 65 ਹੋ ਗਿਆ ਪਾਪੇ ਫੋਨ ਆ ਗਿਆ ਇੱਕ ਮਿੰਟ 65 ਹਾਂ 65000 ਦੇ ਫੋਨ ਕੱਟ ਦੇ ਤੂੰ ਪਹਿਲਾਂ ਹਿਸਾਬ ਕਰ ਪੜ ਜਾ 65 ਇਹਦਾ ਹੋ ਗਿਆ 10 ਉਹਦਾ ਹੈ ਹਾਂਜੀ ਸਰ ਅਸੀਂ ਕਰ ਜੀ ਗੁੱਡ ਮਾਰਨਿੰਗ ਜੀ 20 ਕਿਹਦੇ ਲੱਗੇ ਨੇ ਮੂਰੇ ਹੋਰ ਹੈ ਇਹਨੂੰ ਕਿਹਦਾ ਫੋਨ ਆ ਗਿਆ ਕੋਈ ਨਾ ਸਰ ਸਰ ਕਰਦਾ ਉੱਥੋਂ ਹੋਊਗਾ ਸਰਕਾਰ ਦਾ ਹੋਊਗਾ ਫੋਨ ਕੌਣ ਸਰ ਓਏ ਸਿਮਰ ਬੋਲਦੀ ਆ ਬੱਬੂ ਓਏ ਪਤਾ ਮੈਨੂੰ ਉੱਥੇ ਮੰਮੀ ਡੈਡੀ ਖੜੇ ਸੀ ਯਾਰ ਅੱਛਾ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਸਰ ਸਰ ਕਹੀ ਜਾਂਦਾ ਨਾ ਦੱਸ ਹਾਂ ਬੋਲ ਜੋ ਗਣਾ ਯਾਰ ਬੱਬੂ ਕੱਲ ਮੇਰਾ ਨਾ ਰਿਟਨ ਪੇਪਰ ਸੀ ਆਇਲਸ ਦਾ ਹਾਂ ਆਪਾਂ ਚੰਡੀਗੜ੍ਹ ਜਾਣਾ ਠੀਕ ਆ ਫਿਰ ਚਲੇ ਜਾਵਾਂਗੇ हां पक्का एक परसों ਨੂੰ ਮੇਰੀ ਸਪੀਕਿੰਗ ਸੀਗੀ ਅੱਛਾ ਫਿਰ ਤਾਂ ਮਤਲਬ ਆਪਣੇ 2 ਦਿਨ ਲੱਗ ਜਾਣੇ ਆ ਉੱਥੇ ਠੀਕ ਆ 2 ਦਿਨ ਲੱਗ ਜਾਣਗੇ ਹੈ ਹਾਂ ਹੋ ਜਾਊਗਾ ਐਡਜਸਟ ਨਾ ਹਾਂ ਹਾਂ ਹੋ ਜਾਊਗਾ ਕੋਈ ਗੱਲ ਨਹੀਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਮੇਰੀ ਗੱਲ ਸੁਣ ਉੱਥੇ ਆਪਣੀ ਕੋਠੀ ਆ ਕੋਠੀ ਹੈਗੀ ਓ ਰੀਅਲੀ ਓ ਰੀਅਲੀ ਰੂਲੀ ਨਹੀਂ ਹੈਗੀ ਉਹ ਤਾਂ 22 ਸੈਕਟਰ ਚ ਆ
सच्ची कोठी हैगी? हां सच्ची है, सच्ची मेरे मामू दी कोठी हैगी। अच्छा चल वधिया, फिर तां अपन औखा नहीं होऊगा। हां ओदे विच ओ भी हैगा, स्विमिंग पूल भी है, नहाउण वाला सारा कुछ ही हैगा, वधिया वड्डा मेरा मामा। चलो ठीक है, मामा जी कुछ कहणगे तां नहीं? हां मामे ने की कहणा, मामा तां उत्थे हुंदे ने कनेडा, ओदा जिंदा बहादुर लवे हुंदी है, चाबी लंगरी लवे खाली भी पई आ कोठी। हां कोई ना चक्कर ना मन तू, कोठी अमरे दी चंडीगढ़ पापे कट्टो कट बैठे उठे कर गवंडना कोले, तुसी भी दारू छड़ दे के मैं सांस आई हो रहे ओए फोन आ गया पापे मेनू चंडीगढ़ तां नौकरी वालेयां दा किदा ओए ट्रेनिंग लागी मेरी सराने फोन कीता उत्थे बड्डियां ने गवर्नमेंट दा फोन है हां गवर्नमेंट दा फोन दी ट्रेनिंग लागी मेरी 5 दिनां दी हा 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 शुक्र है कपड़े लड़के लंघ जूंगा संदेही जाना तड़के मैं कई दिन लगन गए हाँ पापे 5 दिन लगन गए क्यों 5 दिन तो की कराउणगे उत्थे उत्थे दसणगे भी किवें अग लगदी आ किवें बुझदी आ पानी नाल दसणगे उत्थे कर करके ओ लै ये भी कोई बड़ी गल है मेरा साला पिंडा वाले आपा आपां नूं तां पता पापे बाणियां बूणियां दे जवाक हुंदे ने जिहड़े उहनां नूं नहीं पता आपां नूं तां पता ऊई ना हरजी बेटा किते हैं जिथे वध अग हुई उत्थे दब के मरी प्रैशर जिथे घट अग हुई उत्थे हौली मारी प्रैशर प्रैशर मारी चली जिन्ना टाइम अग नहीं बुझदी ठीक है पापे समझ गया मेरी गल आ देख ला मूरे हुण जेठाड़ा उतरे आउंदा है कणका फसला 100 अग उग लग जांदी है हैं पूरा काम करके किते ना करे मटी वाले बाबे दी हुण कृपा हो गई अपने ते हैं समझ गया मेरी गल हां बाबा जाए कर मैं मारदा झाड़ू इन्ने मटी वाले बाबे दे उत्थे जाके तू कली लेके आ पुत्त बन के भज के हैं कली पई नहीं बाबे दा घर रंगी आपा पई आ उत्थे हैं उत्थे पई आ बाबे आप ही मार दी भी आजी नहीं आउनी है तुरया चल आजी नाई हुई है सुची हो के आई कद भैं तो ही आज ना नूनू नहीं उ मामू की कोठी चंडीगढ़ कनेडा का मामा है बीबी हाँ जे मामा मेरा कनेडा होंगे किन्ना वधिया होंगे है ना ल इन्ने कर्म तेज कित्थे आ मामे की सुन ला मैं तो तेरे प्यो नू दसिया ही नहीं तेरे मामे के जवाकों ने तेरे मामे का तो ढूही ढूहा कुटिया कदों आ चौथ की गल हाँ ਹੋਰ ਦੋ ਦਿਨ ਤਾਂ ਵਿਚਾਰੇ ਨੇ ਗੁਰਦੁਆਰੇ ਕੱਟੇ ਹੁਣ ਨਰਾਲੇ ਬਾਬੇ ਦੇ ਡੇਰੇ ਵਗ ਗਿਆ ਮੇਰਾ ਭਾਈ ਤਾਂ ਉਦੇ ਨਹੀਂ ਠੀਕ ਰਹਿੰਦਾ ਮੌਕਿਆਂ ਵਾਲੀ ਬਾਬਾ ਸੀਰ ਤਾਂ ਉਹਨੂੰ ਪਹਿਲਾਂ ਹੀ ਆ ਐਂ ਕਿਉਂ ਬਾਗਾ ਸਾਹਿਬ ਦੇ ਘਰੇ ਰਹਿੰਦਾ ਉਹ ਜਾ ਕੇ ਪਤਾ ਲੱਗੂਗਾ ਮੈਂ ਜਾ ਕੇ ਆਉਂਦੀ ਹਾਂ ਖਬਰ ਲੈ ਕੇ ਆਉਂਦੀ ਹਾਂ ਤੂੰ ਐਂ ਕਰ ਸਿਆਪਾ ਹੋ ਗਿਆ ਉਹ ਬਾਕੀ ਗੱਲਾਂ ਛੱਡ ਆ ਤੇਰੇ ਪਿਓ ਹਾਲ ਹਾਲ ਕਰੂਗਾ ਚੱਲ ਮੱਥਾ ਟੇਕੀਏ ਬਾਗ ਜੂ ਚੰਗਾ ਤੂੰ ਜਾ ਬਾਗ ਜਾ ਲੈ ਅਕਲੀ ਆ ਜਾ ਮੇਰਾ ਬੱਬੂ ਐਂਦਾ ਮਦਾ ਮਾਮਾ ਵੀ ਰਿਲੇਟਿਵ ਵਿੱਚ ਕੈਨੇਡਾ ਦਾ ਬੌਰਨ ਲਿਖਾ ਰੱਖਿਆ ਇਹ ਬੈਠਾ ਨਰਾਲੇ ਬਾਬੇ ਦੇ तेरी नौकरी बन गई सारा कुछ सेट करता बाबे ने तेरा है होर की भाल दे तू बाबे ने तेरा घर रंग लमंगल करता आपा बाबे दा घर रंग देंगे बाबे दा घोड़ा पता नहीं किधर बग गया
मैं नासा ते मरूं मेरे सड़े दे मैं पत देख ला अपना घर आ किन्ने दिनां दीआं कंधां पईआं सी किन्ने टाइम दीआं आ सारी तैयारी हो गई तैनूं नौकरी मिल गई मथा कच्ची लस्सी दा नवा बाबे नू नवा पुत लै ला नी हथ माड़ा जा कथिया बाबा हुण लै उपर पाओ रे सारे जने हाथ ला दे ला हाथ कह बाबा सुख रखी बाबा जी नमाउन लग गया कपड़े ला लो बते दम जाक नहीं रही दम दा ए कुंडे च पा दे बाकी अच्छा ना लिया बाबा है होर चल इथे पा कुंडे पा दे कुंडे च बाबा क्लच दा हदी ना मेरा भाई मुंडा थोड़ा जा होर लोट दा मानदा नहीं ए चीजा नु ए एदी भुल बख्शा दियो बाबा जी ले कर ओरा मुंह कर ओरा कर मथा जवाक है ले ले नहीं तू भी कर ले शांति मिलजू तेन माड़ी मोटी चरना धूड़ मिलजू बाबा की लिया मिठा मुठा लिया कमनिया लैके लिया रखो मेरा नी ब्रेड बनाई जाता टकला टकला बड़े विज्ञानी मत्था टेक दो बचारिया मुंडा कई बार बस ते जाना भाई अपनी टिकट आप दे दो बाबे दी मेथों नहीं कटाई जांदी सुख लावांगे बड़ा गुम्मच बना के दूंगा मेरे पुत दा पहली तनखा आ गई बड़ा गुम्मच बना के दूंगा मैं जो पुत तेरी पहली तनखा आ गई ना बाबे दे पास सुख सुख बड़ा गुम्मच बनावांगे और आपां चंगा टुकड़ियां टकड़ियां ला के पिंड बन्नेया नहीं मंगदे पैदियां गे हाय मिठा टेक दे वाला मोटा आ डोलू फड़ा ले फड़ आए करनी कुंडे च मरे दो छट्टे हो पा के ले जा कच्ची लस्सी दा छट्टा दे घरे नाले जेल कल नू कपड़े पा के जाऊगा सारे कपड़े छट्टा दे दी कई बार नजर नजर लग जांदे मुंडे नू ओ गिलास फड़ा हैं गिलास रख लिया तेरा बेजे बेड़ा तेरे चक चल तू बिना बोल मुंडा हुण अफसर लगा आ पा मर जा थाल फड़ा जल लेके जा करे बड़िया रसौलियां ठीक करियां ने बड़िया रसौलियां मेरे साला पन्ना वाले ढिड चल आ जा सिगर दुपहरे पन्ना खोरे ने आ जा हुण रोटी दी बरकी खा ला तू वी चल आ गया
मटी ला ली उत्थे कत्थे यार दिमाग खराब कर रखे बाल जे होर कटावा झड़ नहीं लग गए चंगा पी लूंगा तू की करेंगी उत्थे मैं भी दो चार दिन घूम आऊंगी मेरा थोड़ा जा माइंड फ्रेश हो जाना तेनू मैं कथे कड़ी सू उत्थे पहला मैनू ऐ दस मैं अपनी ट्रेनिंग करूंगा कि तेनू ले फिरूँ उत्थे सोहनी लगेगी मेरे नाल जांदी हरेक थामे तैयार हो जानी है जाके मूँ घरे बया चुप करके मैं ता कह रही सी मेरा थोड़ा दिमाग जा फ्रेश हो जाना किधरे नहीं होया इधरे दिमाग नू कुछ कन्न को लगी हुई है तू दिमाग फ्रेश हो जाना तेरा की होया क्यों बोली जाना पुत कहीं नाल जाना तेरे चंडीगढ़ की करूँ उत्थे ले जा पुत चार दिन भी घूमे आऊंगी रोटियां चार असीं आपे बना लिया करने उत्थे भी मैं की करूँ यह जो उन्होंने पता लग गया मेरी नौकरी वालिया मैं बारे कट देंगे वह हौली बोल ला मैं तो उत्थे बैचूलर कह के कहा हो मैं बैचूलर हाँ जी मैं कागजा च पता नहीं भी ब्याह होया होया हौली बोल ला अपने प्यो वाली आदत छड़ दे जे पता लग गया उन्होंने भी भाई ब्याह आया मैं कट के बारे मारन गए भावे पिंडी वाले केसर तो पुछ लो वह कड़ा लग्या नहीं होया फायर ब्रिगेड च गल सुन पुत हौली बोल अफसर लग गया तू तेन पता फिर मेरे नाल की करूगी यह देवी कम फिर लूंगी घूम फिर बड़ा मैं उत्थे करूँ मैं तो कम करूँ ट्रेनिंग होगी मेरी तो उत्थों मैं कड़ा फ्री फिरूँ उत्थे चल कोई नहीं उच्ची ना बोल उच्ची ना बोल ब्लड बधा के धर दी है अगली बार ले जी अगली बार देख लांगे कोई ना हुण हानी मैथों लेके आई जांदी है कोई नौकरी नहीं मिली उधर उधर इना बेड़ा गर्क कर रखा ना सरकार ने छड़ दे गल्ला ਹੋਰ ਪੜ ਲੈਂਦਾ ਬਾਰਵੀਂ ਮੂਰਮੀ ਪੜ ਲੈਂਦਾ ਉਹ ਤਾਇਆ ਮੈਂ ਬੀ ਏ ਕਰ ਗਿਆ ਉਹ ਪੜ੍ਹਾਈ ਉਹਦੇ ਨਾਲੋਂ ਵੀ ਉੱਪਰ ਹੈ ਇਹਦਾ ਹੁਣ ਮੈਂ ਬਾਪੂ ਦੇ ਆਖੇ ਲੱਗ ਕੇ ਮੈਂ ਇਹ ਤੋਂ ਤਾਂ ਦੋ ਪੈਸੇ ਵੱਟ ਲਈ ਜਿਹੜੇ ਵੱਟੇ ਜਾਂਦੇ ਨੇ ਹਾੜੀ ਸੋਹਣੀ ਇਹ ਗੱਲ ਗਲਤ ਕਰਦਾ ਤੂੰ ਸਰਕਾਰਾਂ ਨੂੰ ਦੋਸ਼ ਨਾ ਦਿਓ ਤੁਸੀਂ ਹੈ ਸਾਡੇ ਲਈ ਮੁੰਡੇ ਨੂੰ ਫੋਨ ਟੈਲੀਫੋਨ ਕਰ ਕਰ ਬੁਲਾਉਂਦੀ ਹੈ ਸਰਕਾਰ ਵੀ ਆ ਜਾ ਉਹ ਲੱਗ ਗਿਆ ਨੌਕਰੀ ਤੇ ਹੋ ਲੈ ਹੋਰ ਦੇਖਿਆ ਤਾਂ ਹੈ ਨਹੀਂ ਕਦੇ ਹੋ ਜਾਂਦਾ ਉਹ ਲੱਗ ਗਿਆ ਤਾਂ ਸਿਖਾਉਣ ਲੱਗ ਗਏ ਨਾ ਵੀ ਜੇ ਅੱਗ ਬੁਝਣੇ ਕਿਵੇਂ ਅੱਗ ਕਿਵੇਂ ਬੁਝਾਉਂਦੇ ਨੇ ਫਾਇਰ ਤੇ ਲੱਗ ਗਿਆ ਉਹਦੇ ਲੱਗ ਗਿਆ ਹੋਰ ਲਾਲ ਦੇ ਟਰੱਕ ਤੇ ਲੱਗ ਗਿਆ ਫਾਇਰ ਵਾਲੇ ਤੇ ਮੈਂ ਕਦੇ ਦੇਖਿਆ ਤਾਂ ਹੈ ਨਹੀਂ ਉਹ ਉੱਧਰ ਹੀ ਰਿਹਾ ਕਰੂ ਹੁਣ ਚੰਡੀਗੜ੍ਹ ਠੰਡੇ ਏਰੀਆ 'ਚ ਇੰਨੀ ਦੂਰ ਆ ਹੋਰ ਉਹਦਾ ਕਹਿੰਦਾ ਪਾਪੇ ਕਹਿੰਦਾ ਤੁਸੀਂ ਉਰੇ ਕੀ ਕਰੋ ਤੁਸੀਂ ਵੀ ਨਾਲੇ ਬਾਜ ਲਓ ਮਹਾਂ ਭਾਈ ਸਾਡੇ ਪਿੰਡ ਦਾ ਖਾ ਫਸਲ ਬਾੜੀ ਫਿਰ ਸੁਣਨੀ ਰਹਿੰਦੀ ਹੈ ਹੈ ਚੱਲ ਉਹ ਤਾਂ ਵਧੀਆ ਹੋਇਆ ਤਾਇਆ ਵਧੀਆ ਹੋ ਗਿਆ ਚੱਲ ਪੜ੍ਹ ਲੈ ਤੂੰ ਵੀ ਪੜ੍ਹ ਲੈ ਵਧੀਆ ਰਹੇਗਾ ਉੱਥੇ ਤੈਨੂੰ ਲਵਾ ਦੂੰਗਾ ਕਹਿ ਕੇ ਮੈਂ ਉਹ ਬਸ ਤਾਇਆ ਹੁਣ ਤਾਂ ਪੜ੍ਹਾਈਆਂ ਤੋਂ ਮਨ ਅੱਕ ਗਿਆ ਮੇਰਾ रात नूं पढ़दा सी दिने खेती कराउंदा सी मेरे नाल रात नूं बहू कुप्लेन पिउंदी रही कुप्लेन दो दो वारी रात नूं ओह कंप्लेन होगा हैं कंप्लेन पता नहीं एड्डा एड्डा डब्बा जिहा सी ओह कंप्लेन हुंदा ताया ओह पता नहीं ओह ਜਦੇ ਅਸੀਂ ਰਿਸ਼ਤਾ ਕਰਿਆ ਵਿਚੋਲੇ ਨੇ ਆਖਿਆ ਮੈਂ ਕਿਹਾ ਭਾਈ ਕੁੜੀ ਕੰਮ ਕਰੇ ਚਾਹੇ ਨਾ ਕਰੇ ਹੈ ਮੁੰਡੇ ਦੀਆਂ ਕਿਤਾਬਾਂ ਮੁੰਡੇ ਦੀਆਂ ਜਿਹੜੇ ਵਰਦੀਆਂ ਨੇ ਹੈ ਉਹ ਉਹ ਸਾਰਾ ਨਮਾਰੀ ਚ ਪੱਡ ਰੱਖਦੇ ਅੱਛਾ ਹਾਂ ਪੜ੍ਹਾਈ ਬਿਨਾ ਕੁਛ ਨਹੀਂ ਸ਼ੇਰ ਹੈਗਾ ਪੜ ਕੇ ਹੀ ਲੱਗ ਗਿਆ ਸਾਡਾ ਮੁੰਡਾ ਨੌਕਰੀ ਚੱਲ ਵਧੀਆ ਤਾਂ ਆਇਆ ਲੱਗ ਗਿਆ ਹਾਂ ਬਹੁਤ ਵਧੀਆ ਵਧਾਈਆਂ ਤੈਨੂੰ ਤੂੰ ਵੀ ਹਾਂ ਤੂੰ ਵੀ ਪੜ ਲੈ ਹੋਰ ਉੱਥੇ ਲਵਾ ਦੂੰਗਾ ਮੈਂ ਕਹਿ ਕੇ ਤੈਨੂੰ ਬਤਾਇਆ ਪੜ ਲੈ ਹੁਣ ਬੱਬੂ ਨੂੰ ਕਹਿ ਦੂੰਗਾ ਉੱਥੇ ਲਵਾ ਦੂੰਗਾ ਤੈਨੂੰ ਵੀ ਆਹੋ ਚੱਲ ਕਰ ਲਈ ਗੱਲ ਚੱਲ ਚੰਗਾ ਵਾਲਿਆਂ ਤੋਂ ਪਾਡੀਆਂ ਮਰਾਲਾ ਜਿੰਨੀਆਂ ਮਰਜ਼ੀ
ਲਵਾਉ ਮੈਨੂੰ ਉਹ ਸਾਲਾ ਪੜਦਾ ਦਿਲ ਤੋਂ ਕੁੱਕੜ ਨਹੀਂ ਦੀ ਅਖੇ ਦੀਵੇ ਲਾਲਾ ਪੜਦਾ ਉਹ ਗੱਲਾਂ ਦੇਖ ਲੈ 2 4 6 8 16 ਮੰਮੀ ਚੰਦਾ ਕਿੱਥੇ ਆ ਇੱਥੇ ਬੁਣਾ ਦਿੱਤੇ ਉਹ ਮੰਜੇ ਵਿੱਚ ਮਿਲ ਗਿਆ ਮਿਲ ਗਿਆ ਚਲੀਏ ਮੰਮੀ बस मम्मी लाका जंदा आ लै सर फोन पैसे मैं फड़ लै चुन्नी लै सर ते कुछ और टक्कर जांदा चलो ਤੁਸੀਂ ਕਿੱਥੇ ਚੱਲ ਪਏ ਭਾਈ ਇੱਥੇ ਤੱਕ ਜਾ ਕੇ ਆਉਨੇ ਆ ਆਈਆਂ ਸੀ ਹੁਣੇ ਇੱਥੇ ਕਿੱਥੇ ਜਾਣਾ ਗਰਦਾਰੀ ਬਾਣੀਆਂ ਤੇ ਚੱਲੀਆਂ ਨਾਲੇ ਤਾਂ ਨਰਾਲੇ ਬਾਬੇ ਦੀ ਪੋਸ਼ਾਕ ਲਿਆਉਣੀ ਆ ਨਾਲੇ ਦੋ ਦੋ ਸੂਟ ਅਸੀਂ ਲੈ ਲਵਾਂਗੇ ਆ ਮੱਚਣੇ ਪੁਰਾਣੇ ਹੋਏ ਪਏ ਨੇ ਸਾਰੇ ਗਰਦਾਰੀ ਬਾਣੀਆਂ ਕੋਲ ਅੰਬ ਲੈਣੀਆਂ ਨਹੀਂ ਇੱਥੇ ਤੋਂ ਲੈ ਤਾਂ ਝੋਦੀ ਬਣੀਆਂ ਗਰਦਾਰੀ ਬਣੀਆਂ ਦੀ ਨੇ ਹੋਰ ਦੀ ਕੁੜੀ ਜਿਹੜਾ ਪੈਸੇ ਦੇਖੇ ਨੇਗਾ ਪਹਿਲੇ ਚੱਲ ਪੀਆਂ ਲੈ ਤਾਂ ਕੋ ਗੱਲ ਆਉਣ ਦਿੰਦਾ ਸਾਨੂੰ ਤੂੰ ਨਾ ਕਹ ਚੰਗਾ ਕੰਮ ਹੋਣ ਦੇ ਕਿਧਰੇ ਨਹੀਂ ਜਾਣਾ ਹਜੇ ਮੁੰਡੇ ਦੀ ਨੌਕਰੀ ਦਾ ਮੈਂ ਸੁੱਖਿਆ ਨਰਾਲੇ ਬਾਬੇ ਦੇ ਪੋਸ਼ਾਕ 10,000 ਦੀ ਆਉਣੀ ਆ ਮੈਂ ਤਾਂ ਲੈਣਾ ਹੀ ਆ ਓਏ ਲੱਗ ਤਾਂ ਜਾਣ ਦੇ ਨੌਕਰੀ ਪਹਿਲਾਂ ਮੁੰਡੇ ਨੂੰ ਲੱਗ ਹੀ ਗਿਆ ਜਾ ਭਾਈ ਅੰਦਰ ਜਾ ਕਿਤੇ ਨਹੀਂ ਜਾਣਾ ਹੈਗਾ ਚੱਕ ਲੈ ਟੌਰਾ ਤੜਕੀ ਸ਼ਰਮ ਕਰ ਲੈ ਕਰ ਮਾੜੀ ਮੋਟੀ 34-35 ਲੱਖ ਦੇਣਾ ਲੋਕਾਂ ਦਾ ਸ਼ਰਮ ਤੂੰ ਕਰ ਮੈਂ ਕਿਉਂ ਕਰਾਂ ਕਿਤੇ ਨਹੀਂ ਜਾਣਾ ਹੈਗਾ ਚੋਰਾ ਲੰਗੜਾ ਇਹ ਬਣਦਾ ਰੰਨਾ ਚ ਤੰਨਾ ਰੰਨਾ ਚ ਤੰਨਾ ਨਹੀਂ ਬਣਦਾ ਤੇਰੀ ਮੈਂ ਤੇਮਾ ਪੇੜ ਦੇਣੇ ਦੀ ਚੋਰਿਆ ਹਟ ਜਾ ਚੋਰਿਆ ਟਿਕਦੀ ਨਹੀਂ ਹੈਗੀ ਨਾਲੇ ਆਪ ਲੱਗ ਜਾਂਦੇ ਨਾਲੇ ਬਹੂ ਨੂੰ ਲਾ ਲੈਂਦੇ ਨਾਲੇ ਚੋਰਾ ਸ਼ਰਮ ਨਹੀਂ ਆਉਂਦੀ ਮੈਂ ਜਦਰਾ ਕੰਮ ਕਰਨ ਦੇ ਵੇ ਬਗ ਜਾ ਅੰਦਰ ਮੇਰੇ ਸਾਲੀ ਨਹੀਂ ਮੈਂ ਖੁੱਚਾ ਘੁੱਟ ਦੂੰ ਮਰਦਾ ਵੀ ਨਹੀਂ ਇਹਨੂੰ ਕਾਲਾ ਵੀ ਨਹੀਂ ਆਉਂਦਾ ਉਹ ਕਾਲਾ ਵੀ ਆਉਂਦਾ ਇਹਦਾ ਸਾਲੇ ਕਿਹਦੀ ਲੋਕੀ ਇੰਨੀ ਦੁਨੀਆ ਐਕਸੀਡੈਂਟ ਨਾਲ ਬਣ ਜਾਂਦੀ ਆ ਅਟੈਕ ਹੋ ਜਾਂਦਾ ਨਾ ਐਕਸੀਡੈਂਟ ਦਾ ਨਾ ਅਟੈਕ ਹੁੰਦਾ ਹੈ ਨੂੰ ਦੇਮਾ ਤੇਲ ਮੇਰੇ ਸਾਡੇ ਨਹੀਂ ਟਿਕਦੀ ਹੜਦੀ ਨਹੀਂ ਹੈਗੀ ਨਿਕਲ ਬਾਹਰ ਕਿੱਥੇ ਨਿਕਲੇਗੀ ਐ ਖਾਸ ਦੀ ਨਿਕਾ ਕਿੱਥੇ ਲਿਖਦੀ ਹੈ ਤੇਰੀ ਗੱਲ ਸੁਣ ਲੈ ਧਿਆਨ ਨਾਲ ਉਹ ਨਾ ਰੌਲਾ ਰੌਲਾ ਪਾ ਦੀ ਮੁੰਡਾ ਨੌਕਰੀ ਤੇ ਲੱਗ ਗਿਆ ਨੌਕਰੀ ਤੇ ਲੱਗ ਗਿਆ ਸਮਝ ਗਈ ਮੇਰੀ ਗੱਲ ਕਿਤੇ ਚੱਕ ਜਾ ਟੈਲੀਫੋਨ ਘੁਮਾ ਦੇ ਚੱਕੇ ਟੈਲੀਫੋਨ ਘੁਮਾ ਤੇ ਅਸੀਂ ਤਾਂ ਆਪਣੀ ਜ਼ਬਾਨ ਬੰਦ ਰੱਖਣੀ ਆ ਤੂੰ ਵੀ ਬੰਦ ਰੱਖੀ ਓਏ ਕਿਸੇ ਦਾ ਨਹੀਂ ਪਤਾ ਹੁੰਦਾ ਕਈ ਵਾਰ ਕੋਈ ਕੁਸ ਕਰਾ ਕਰੂ ਦਿੰਦਾ ਜਿਵੇਂ ਆਖਦੇ ਠੀਕਰਾ ਮੂੰਹ ਤਾਂ ਨਾ ਵੱਜ ਉੱਥੇ ਜਾ ਕੇ ਕਿਤੇ ਤੂੰ ਵੀ ਗੱਲ ਸੁਣ ਲੈ ਭਾਈ ਉਰੇ ਆ ਜਾ ਕਿਸੇ ਨੂੰ ਭਾਈ ਕਰਨੋ ਕੰਨੀ ਖਬਰ ਨਾ ਕਰਿਓ ਵੀ ਸਾਡਾ ਮੁੰਡਾ ਕਿੱਥੇ ਲੱਗਿਆ ਨੌਕਰੀ ਤੇ ਕੀ ਕਰਦਾ ਕੀ ਧਰਦਾ ਚੰਗਾ ਠੀਕ ਹੈ ਜੀ ਜੇ ਕੋਈ ਪੁੱਛੇ ਇਹਨੂੰ ਕਹਿੰਦੇ ਤਾਂ ਬੱਬੂ ਦੇ ਨਾਨਕੀ ਰਹਿੰਦਾ ਮਾਮੇ ਕੋਲੇ ਆਪਦੇ ਕੋਲੇ ਸਮਝ ਗਈ ਹਾਂਜੀ ਠੀਕ ਕੀ ਕਿਸੇ ਨੂੰ ਦੱਸੀ ਨਾ ਨਹੀਂ ਮੁਹੰਮਦ ਆਪ ਵਿਚਾਰਾ ਗੁਰਦੁਆਰਿਆਂ 'ਚ ਧੱਕੇ ਖਾਂਦਾ ਫਿਰਦਾ ਆਊਗੀ ਜਦੋਂ ਬਹੂਆਂ ਛੇੜੂ ਲੋਕਾਂ ਦੀਆਂ ਤੇ ਵਾਗ ਜਾਇਆ ਨਹੀਂ ਅਜੇ ਤੱਕ ਆਇਆ ਹੁੰਦਾ ਤਾਂ ਤੈਨੂੰ ਨਾ ਦੀਦਾ ਬਾਲੀ ਟਾਈਮ ਲਾਤਾ ਕੰਜਰ ਦੇ ਨੇ ਕੁਲਸੀ ਜੀ ਖੜੀ ਦੀ ਖਾਸੀ ਕਿਤੇ ਭਾਂ ਦਾ ਹੋਰੇ ਨਾ ਕੁਛ ਕਾਚ ਕੋਚ ਕੇ ਲੈ ਕੇ ਗਏ ਜੇ ਵਾਗ ਦਾਰੇ ਮੈਨੂੰ ਕੀ ਪਤਾ ਮੈਂ ਕਿਹੜਾ ਮੋਟਰਸਾਈਕਲ ਚਲਾਉਂਦੀ ਆ ਆ ਗਿਆ ਬੇਟਾ ਬਾਲੀ ਟਾਈਮ ਲਾਤਾ ਓ ਪਾਪੇ ਯਾਰ ਕੀ ਕਰ ਕੱਪੜੀ ਦੀ ਕੁਆਲਿਟੀ ਨਹੀਂ ਹੈਗੀ ਯਾਰ ਸੁਣਾਉਂ ਅੰਦਰ ਕਰ ਮੈਂ ਤਾਂ ਇੱਕ ਟੀ ਸਾਲ ਤੋਂ ਲੈ ਕੇ ਆਇਆ ਅੱਛਾ ਔਰੇ ਆ ਮੇਰੀ ਗੱਲ ਸੁਣ ਤੇ ਲਵੇ ਕਰ ਕੁਰਸੀ ਰੇ ਇੱਕ ਤਾਂ ਬੇਟਾ ਕਿਸੇ ਨੂੰ ਦੱਸਣਾ ਨਹੀਂ ਹੈਗਾ ਵੀ ਤੂੰ ਨੌਕਰੀ ਤੇ ਲੱਗ ਗਿਆ ਲੋਕਾਂ ਦਾ ਕੁਝ ਨਹੀਂ ਪਤਾ ਪੁੱਤ ਕਿਸੇ ਕਈ ਵਾਰ ਕੋਈ ਟੂਣਾ ਟੱਪਾ ਕਰਾ ਦਿੰਦੇ ਨੇ ਸਿਆਣੇ ਸੱਪੇ ਤੋਂ ਮੈਂ ਨਹੀਂ ਦੱਸਿਆ ਕਿਸੇ ਨੂੰ ਤੁਸੀਂ ਨਾ ਦੱਸ ਦਿਓ ਬਸ ਮੈਂ ਨਹੀਂ ਦੱਸਦੀ ਇਹਨੂੰ ਦੱਸ ਦੇ ਨਾਲੇ ਮੇਰੀ ਗੱਲ ਸੁਣ ਲੈ ਡੱਫ ਕੇ ਮੂਤ ਕਿਤੇ ਐਵੇਂ ਬੁੱਕਦਾ ਫਰੇ ਮੇਰੀ ਗੱਲ ਸੁਣ ਲੈ ਮੈਂ ਮੰਦਰ ਵਾਲੇ ਬਾਹਮਣ ਕੋਲੇ ਜਾ ਕੇ ਆਇਆ ਉਹਨੇ ਟਾਈਮ ਕੱਢ ਕੇ ਦਿੱਤਾ ਕਹਿੰਦਾ ਸਹੀ ਸਵੇਰੇ 7 ਵਜੇ ਮੁੰਡੇ ਨੂੰ ਤੋਰ ਦਿਓ ਉਸ ਤੋਂ ਬਾਅਦ ਕਹਿੰਦਾ ਪੰਚਕਣਾ ਸਟਾਰਟ ਹੋ ਜਾਣਗੀਆਂ ਫਿਰ ਹਾਂ 7:00 ਵਜੇ ਜਾਣਾ ਮੈਂ ਸਹੀ 7 ਵਜੇ ਕਿਰਾ ਘਰੋਂ ਪੈਰ ਬਾਹਰ ਧਰ ਲਈ ਛਿੱਕ ਛੁੱਕ ਮਾਰਨ ਤੋਂ ਪਹਿਲਾਂ ਕਦੇ ਤੂੰ ਲੇਟ ਉੱਠਦਾ ਮੈਨੂੰ ਪਤਾ ਨਾ ਨਾਲੇ ਬਾਹਮਣ ਨੇ ਤੜਕੇ ਕਿਹਾ ਨਹੀਂ ਸਹੀ ਤੜਕੇ 7 ਵਜੇ ਨੂੰ ਤੁਰਪੀ ਇੱਥੋਂ ਕਹਿੰਦਾ 7:10 ਤੇ ਪੰਚਕਣਾ ਸਟਾਰਟ ਹੋ ਜਾਣਗੀਆਂ
ਮੇਰੀ ਗੱਲ ਸੁਣ, ਨਾਲੇ ਤਾਂ ਉਹਨੇ ਐਂ ਕਿਹਾ, ਕਹਿੰਦਾ ਵੀ ਪੀਲੇ ਚੌਲ ਬਣਾਉਣੇ ਨੇ ਤੜਕੇ, ਜਦੋਂ ਜਾਊਗਾ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਕੇ ਉਹ ਖਵਾਈ ਇਹਨੂੰ, ਚੰਗਾ ਇੱਕ ਬਣਦੀ ਖੰਮਣੀ ਬਾਹਰਲੀ ਮਾਈ ਦੀ, ਨਾਲੇ ਗਹਿਣਾ ਚੱਕਦੀ ਮੇਰੀ ਗੱਲ ਸੁਣ ਲੈ ਬਾਹਰਲੀ ਮਾਈ ਦਾ। ਹੈਂ? ਹਾਂ ਸਰ, ਗੁੱਡ ਮਾਰਨਿੰਗ ਜੀ। ਕੋਈ ਨਾ ਕੋਈ ਨਾ, ਪੈਸੇ ਤਾਂ ਹੈਗੇ ਨੇ ਮੇਰੇ ਕੋਲ, ਟੈਨਸ਼ਨ ਨਾ ਲਈ ਤੂੰ। ਬਸ ਤੂੰ ਯਾਰ ਘਰ ਆਪਦਾ ਪੇਪਰ ਦੇ ਯਾਰ, ਬਸ ਠੀਕ ਆ। ਚੰਗਾ ਚੰਗਾ, ਓਕੇ ਬਾਈ ਬੇਬੀ, ਚੰਗਾ ਪੁੱਤ, ਲਵ ਯੂ। ਕਿਹਦਾ ਫੋਨ ਹੈ? ਗੌਰਮੈਂਟ ਦਾ ਫੋਨ ਹੈ, ਗੌਰਮੈਂਟ ਦਾ। ਮੇਰੇ ਸਾਲ ਦੀ ਹੋਈ ਨਾ ਵਿੱਚ ਬੋਲੀ ਜਾਇਆ ਕਰ, ਸਰ ਸਰ ਕਰਦਾ ਮੁੰਡਾ। ਹੇ ਮੇਰੇ ਨਰਾਲੇ ਬਾਬੇ, ਤੜਕੇ ਮੇਰੇ ਪੁੱਤ ਦਾ ਕੰਮ ਬਣ ਜਾਵੇ, ਸਾਰਾ ਕੰਮ ਸੂਤ ਆ ਜਾਵੇ 7 ਵਜੇ।